सरदार मेजर सिंह जी सरपंच का बेटा है, बाकी सारे पदवत्या सज्जनों का धन्यवाद करते हैं जी। मैं साडे जथेदार सरदार सतनाम सिंह जी मनावा साहब, इधर मेरे वड्डे भाई जसकरन सिंह जी गिल साहब, जसकरन सिंह जी खेड़ा साहब गिल, जसकरन सिंह जिन्हें भी पदवंते सज्जन है सारे सरवण धुन जिता है, सरवण धुन की एक एक कीमती वोट है। जिम्मे सतनाम सिंह जथेदार भाव मनावा साहब कहते हैं भी तकड़े हो गए हाला मारो आप अपने पिंड साहब को, हूँ तो सारी वैसे बल्ले बल्ले हो गई है। मैं तुम्हारा धन्यवाद करता सारे का, मैं सरपंच परिवार का तय दिलो धन्यवाद करता अपने भरावान का अपने वीर सरपंच साहब सारे परिवार सारे पलवते इकट्ठे हो गए पहला तो सारे वाहेगुरु जी का खालसा वाहेगुरु जी की फतेह। बड़ी गुरु की कृपा जी, उस परमात्मा की बड़ी मेहर है जी, जरा परमात्मा ने ऐसी कृपा की जी कि तीजी धिर आप दे दी जी, नहीं तो आप अपने हल्के अकाली दल कांग्रेस को माड़ा मोटा आपका गड्डिया भजाई फिरते अमृतसर से मंडोए दड्डिया वेखी दियाँ भाजी गड्डी के ड्राइवर हो एक अद्धा बंदा बैठा हो कि चेक कर लिये खाली गड्डिया तुरिया फिर गया। सरदार सुखपाल सिंह भुल्लर परसों की टिकट मिली आने सारे सरपंच कट्ठे को आया तो भरावा 100 करोड़ रुपया मेरे को रह गया बाकी सारा धन करता तो हूँ एक सरपंच ने दो गड्डिया लै गया जवान जाना ही पैना जो खाते हम तुरे फिरते जी ना यार टिकट अज मिली है बंदे बच गए हूँ अपने अर्ग बंदा टुट के अकाली दल कांग्रेस साहब जाऊगा बिल्कुल जी नहीं जाऊगा। लो जी कोई बंदा नहीं गा कोई बुहे बंद मिलते हैं कोई बुहा नहीं खोलता तो हो ही बड़ी बुरी है जवानों उन्होंने नाल तो बाकी फिर आप चाहिए थोड़े दिन रह गए 16-17 दिन रह गए वोटा भराओ होर अमला मारिए होर अमला मारिए। मालवे के जी पहला भी वेखिया जी सीटा आम आदमी पार्टी पिछले विधानसभा इलैक्शन के भी लै गई सब तो भराओ आप पिछली जारी आने होंगे हाँ जो कोई झाड़ू का ना लेता एक तो यार वो बड़ी पार्टी है ना हूँ महाराज ने कृपा कर देनी सरकार बन गई तो सरकारी स्कूल यहोजे बन जाने इन सहूलत मिल जानियाँ हॉस्पिटल 50 लाख तक इलाज जरा ना फ्री आम पार्टी ने जोड़ा भी अपना हॉस्पिटल के कोई एडमिट हों कोई रोग लगता कोई दुख लगता भराओ गल बढ़िया ही महाराज की कृपा जी माझे वालों का इन्ना जोश वेख्या कि आप जी अपन सीटा ना महाराज की एड्डी कृपा नहीं कोई 30,000 की लीड कोई 35,000 की लीड इतना सीटा अब निकलिया जी वे हर बंदा अंदरों मन बनाई फिरता भावें उतो खटियां झंडियां लगियां भावें दूजिया तिरंगे वाली लगियां बाकी ऐसी वोटा नहीं उन्होंने पाया लोग हर बंदा बदलाव चाहता जी हर बंदा बदलाव चाहता तो महाराज करे कृपा भराओ तगड़े हो गए जोर मार के आप दे आम आदमी पार्टी का सरदार सरपंच सिंह धुल का इन गल कह जमा खालसा वाहेगुरु जी की फतेह सरदार लक्ष्मण सिंह सरदार लक्ष्मण सिंह खालसा श्री वाहेगुरु जी की फतेह गल कह दी कि जज्बा किना उत्साह किना प्यार है देखो भरावान का कि बड़ा साथ है जी आम पार्ट का ना सुनते ही सरवण सिंह धुन का ना सुनते भी राह घट आँदी है संगत जी भी भरा के दर्शन करिए भरा का साथ दी क्योंकि बड़े चिर बाद हीर इंसान मेहनती अपने वर्गा हीरा भरा आप मिले तगड़े होकर साथ दीए तो विधानसभा हल्का खेमगढ़ तो वही लीड ना जिता के भरा आप विधानसभा भेजिए ताकि अपनिया मुश्किल अपने मसलों अपने बिच बह के सुने से अपन लोड़ों पूरी करें बेनती करता खेमदा जाजगा जी वाहेगुरू जी का खालसा वाहेगुरू वाहेगुरू जी की फतेह। मेरे वीरों के भराओ के बजुर्गो एडे वे बुलारे ने जिन्ना तुम मगरों जोर लाई जाते गुरमुखों प्यारे फतेह भाई दीपुर भी बुलाओ करिए पता लग जाए सरवण सिंह धोने तो कूच करके अच जा रहा भाई दीपुर दो पार्टियां का सारे चकारा चुप बोले
ਸਭੋ ਪਿਆਰਿਓ ਬਹੁਤ ਬਹੁਤ ਧੰਨਵਾਦ ਹੈ ਜਿਹੜਾ ਤੁਸੀਂ ਆਪਦੇ ਨਿੱਜੀ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਸਰਵਣ ਸਿੰਘ ਧੁੰਨ ਦੀਆਂ ਵਿਚਾਰਾਂ ਸੁਣਨ ਵਾਸਤੇ ਆ ਰਹੇ ਜੀ। ਤੇ ਭਰਾਓ ਆਪਾਂ ਬੜੇ ਚਿਰ ਤੋਂ ਬਾਲੀਆਂ ਦੇਖ ਲਓ ਕੀ ਕੁਛ ਕਰਦੀਆਂ ਫਿਰਦੀਆਂ ਜਿਹੜੀਆਂ ਗੱਲਾਂ ਆਪਾਂ ਘਰਾਂ ਦੇ ਵਿੱਚ ਬਜ਼ੁਰਗਾਂ ਨੂੰ ਆਣੇ ਹਨ ਕਿ ਨਹੀਂ ਬਜ਼ੁਰਗੋ ਇਹ ਗੱਲਾਂ ਨਹੀਂ ਜੀ ਵਿੱਚ ਰਹਿ ਗਈਆਂ, ਇਹ ਬਾਦਲ ਪੰਥ ਰਹਿ ਗਿਆ, ਇਹ ਹੁਣ ਅਕਾਲੀ ਦਲ ਹੀ ਰਹਿ ਗਿਆ। ਤੇ ਕੁਛ ਦਿਨ ਹੋਏ ਪਹਿਲਾਂ ਤੁਸੀਂ ਵੇਖ ਲਿਆ ਇਹਨਾਂ ਸਮਝੌਤਾ ਕਿਹਨਾਂ ਦੇ ਨਾਲ ਕਰ ਲਿਆ, ਜਿਹੜੇ ਆਰ ਐਸ ਐਸ ਵਾਲੇ ਜਿਹੜੇ ਆਪਾਂ ਨੂੰ ਅੱਗੇ ਚੰਗਿਆ ਨਹੀਂ ਚਾਹੁੰਦੇ। ਤੇ ਦੂਸਰੀ ਗੱਲ ਭਰਾਓ, ਬੜੇ ਚਿਰ ਤੋਂ ਆਪਣਾ 70 ਸਾਲ ਤੋਂ ਇੱਕ ਥਾਂ ਤੇ ਵਿਕਾਸ ਟਿਕਿਆ, ਜਿੰਨੇ ਜਾਣਾ ਸਾਡੇ ਪਿੰਡ ਦੀ ਗਲੀ ਨਹੀਂ ਬਣੀ, ਸਾਡੇ ਪਿੰਡ ਦੀ ਨਾਲੀ ਨਹੀਂ ਬਣੀ ਭਰਾਓ, ਜਿਹੜੀਆਂ ਕਿ ਆਪਾਂ ਕਈ ਵਾਰ ਢਾ ਕੇ ਸ਼ਾਇਦ ਬਣਾ ਵੀ ਲਈਆਂ ਨੇ ਕਿਉਂਕਿ ਆਪਣਾ ਵਿਕਾਸ ਹੀ ਇੰਨਾ ਜ਼ਿਆਦਾ ਹੋ ਰਿਹਾ। ਤੇ ਹੁਣ ਸਾਰਿਆਂ ਦੇ ਚਰਨਾਂ 'ਚ ਇਹੋ ਬੇਨਤੀ ਹੈ ਭਰਾਓ, ਇਹ ਛੋਟੀਆਂ ਮੋਟੀਆਂ ਡਿਮਾਂਡਾਂ ਛੱਡ ਕੇ ਆਪਾਂ ਆਪਣੀ ਮੱਤ ਨੂੰ ਨੌ ਨਵੀਂ ਸੋਚ ਤੇ ਨਵੀਂ ਸਰਕਾਰ ਤੇ ਨਵੀਂ ਜਵਾਨੀ ਤੇ ਨਾਲ ਕਿਸਾਨੀ ਭਰਾਓ, ਜਿਹੜਾ ਆਪਾਂ ਦਿੱਲੀ ਮੋਰਚਾ ਮਾਰ ਕੇ ਆਏ ਆ, ਮੋਦੀ ਨੇ ਆਪਾਂ ਗੋਟੀਆਂ ਉੱਥੇ ਲਵਾ ਕੇ ਆਉਂਦੇ, ਇਸੇ ਤਰ੍ਹਾਂ ਹੁਣ ਆ ਫੜਾ ਮਾਰਦੇ ਫਿਰਦੇ ਦੋਵੇਂ ਐਮ ਐਲ ਏ ਭਰਾਓ, ਤੁਸੀਂ ਸੁਣਿਆ ਆ ਸਾਰਿਆਂ ਨੇ, ਮੈਂ ਵੀ ਜਿੰਨਾ ਕੁ ਬੋਲਿਆ ਵਾ ਉਹ ਵੀ ਤੁਸੀਂ ਸੁਣਿਆ ਵਾ, ਤੇ ਫੋਕੀਆਂ ਫੜਾ ਗਿੱਦੜ ਭੋਕਿਆਂ ਨੇ ਘਰੇ ਹੀ ਮਾਰੀ ਜਾਂਦਾ, ਉਹ ਜਿਹੜਾ ਮੱਤਾ ਜਿਹੜਾ ਐਦੋਂ ਠਾਣ ਨਹੀਂ ਹੁੰਦਾ। ਅੱਜ ਉਹ ਤੁਹਾਡੇ ਸੰਯੋਗ ਦੇ ਨਾਲ ਜਮੇਂਦਰ ਗੜੀਚਾ ਪਿਆ ਜੀ, ਝਗੜਨ ਕੌਣ ਡਿਆ ਵਾ ਸਰਵਣ ਸਿੰਘ ਧੁੰਨ, ਜਿਹਨਾਂ ਦਾ ਸੜਕਾ ਕੱਲ ਉਹਨਾਂ ਦੇ ਬੇਟਾ ਸਾਹਿਬ ਇੱਥੇ ਨਗਰ ਦੇ ਵਿੱਚ ਆਏ, ਉਹਨੂੰ ਵੀ ਕੋਲ ਪਾ ਕੇ ਉਹ ਗੱਲ ਆਖੀ, ਤੁਹਾਡਾ ਛੋਟਾ ਵੀਰ ਵੀ ਆ ਸਾਡੇ ਪੁੱਤਾ ਸਮਾਨ ਵੀ ਆ, ਜਿਹੜਾ ਇੰਨਾ ਇਕੱਠ ਜਿਹੜੇ ਹੋ ਰਿਹਾ ਪਿੰਡਾਂ ਦੇ ਵਿੱਚ, ਇਹ ਤੇਰੇ ਪਿਓ ਦੇ ਤੇਰੇ ਪਿਤਾ ਦੇ ਕੀਤੇ ਹੋਏ ਕੰਮ ਨੇ, ਉਹਦੀਆਂ ਸਲੀਕੇ ਨੂੰ ਜਿਹੜੇ ਸਾਰਾ ਪਿਆਰ ਜਿਹੜਾ ਉਹਨਾਂ ਦਾ, ਇੰਨੇ ਚਿਰ ਦਾ ਪਿਆਰ ਤਾਂ ਹੀ ਬਣਿਆ ਕਿ ਹਰ ਇੱਕ ਬੰਦੇ ਨੂੰ ਘਰ ਜੱਫੀ ਪਾ ਕੇ ਮਿਲਦੀ ਸੀ। ਇਹ ਜਿਹੜਾ ਸੁਖਪਾਲ ਸਿੰਘ ਭੁੱਲਰ ਆ ਘਰੇ ਆ ਕੇ ਰੌਲਾ ਪਾਉਂਦਾ, ਮੈਂ ਪੰਚਾਂ ਨੂੰ ਐਂ ਕਰ ਦੂੰ, ਸਰਪੰਚਾਂ ਨੂੰ ਐਂ ਕਰ ਦੂੰ, ਇੱਕ ਤਾਂ ਜ਼ਮੀਨ 'ਤੇ ਆਪੇ ਹੀ ਮੱਥੇ ਪਿਆ ਟੇਕਦਾ ਝੂਠੇ ਮੱਥੇ, ਅਤੇ ਇਹਦਾ ਪਤਾ ਲੱਗੂ ਸੁਖਪਾਲ ਸਿੰਘ ਜਦੋਂ ਹੁਣ ਮੈਦਾਨ ਦੇ ਵਿੱਚ ਨਿਤਰੇਗਾ, ਅਤੇ ਮਹੀਦੀਪੁਰ ਦੇ ਵਿਕਾਸ ਜਿਹੜੇ ਕੀਤੇ ਸਾਡੇ ਪਿੰਡ ਦਾ ਤੇਰਾ ਸਰਪੰਚ ਵੀ ਭਲਾਵਾਂ, ਤੁਹਾਨੂੰ ਆਖਿਆ ਭਰਾਵਾ ਤੇਰੇ ਨਾਲ ਸਾਡਾ ਕੋਈ ਲੈਣ ਦੇਣ ਨਹੀਂ, ਸਾਡੀ ਸਿੱਧੀ ਟੱਕਰ ਹੁਣ ਸੁਖਪਾਲ ਸਿੰਘ ਭੁੱਲਰ ਨਾਲ ਸਾਹ ਸਾਨੂੰ ਤੇਰੇ ਨੂੰ ਵੀ ਆਖੀ, ਉਹ ਵੀ ਸਾਡੇ ਵਰਗਾ ਹੀ ਆ, ਇੱਕ ਸਰਪੰਚ ਬਣਾਉਂਦਾ ਨੌ ਮੈਂਬਰ ਬਣੇ ਹੀ ਸਾਡੇ, ਅਤੇ ਜੇ ਅੱਜ ਉਹਦੇ ਨਾਲ ਨੌ ਮੈਂਬਰ ਹੁੰਦੇ ਤਾਂ ਨੌ ਘਰ ਤਾਂ ਸ਼ਾਇਦ ਸ਼ਰਮ ਦੇ ਮਾੜੇ ਖਲੋਂਦੇ ਹੀ, ਇਹ ਇੱਕ ਨੂੰ ਵੀ ਸਮਝਦੇ ਨਾ ਸਾਡਾ ਪਿੰਡ ਚੰਗਾ ਰਿਹਾ, ਇਹ ਗੰਦੇ ਗੰਦ ਦੇ ਵਿੱਚੋਂ ਨਿਕਲ ਆਇਆ, ਅੱਜ ਕੱਲਾ ਸਾਹ ਸੋ ਜਦੋਂ ਉਹਨੂੰ ਸਰਪੰਚ ਬਣਾਇਆ ਠੀਕ ਆ, ਉਹਨੂੰ ਅਸੀਂ ਜਾ ਕੇ ਗ੍ਰਾਸਰੇ ਨਹੀਂ ਭਰਾਓ ਤੇ ਤਗੜੇ ਹੋ ਗਏ, 20 ਤਰੀਕ ਨੂੰ ਆਪਾਂ ਤਗੜਾ ਹੋ ਗਏ, ਇਹੋ ਜਿਹਾ ਹੱਲਾ ਮਾਰੀਏ ਕਿ ਦੁਬਾਰਾ ਮਹੀਦੀਪੁਰ ਦੇ ਵਿੱਚ ਜਿਹੜਾ ਵੀ ਕੋਈ ਲੀਡਰ ਆਵੇ ਉਹ ਆਪਦਾ ਸੋਚ ਸਮਝ ਕੇ ਆਵੇ ਕਿ ਜੇ ਮੈਂ ਇੱਥੇ ਵਿਕਾਸ ਕਰਾਂਗਾ ਮੇਰਾ, ਸਾਨੂੰ ਇਹ ਨਾ ਸਮਝ ਛੱਡਣ ਕਿ ਬਾਰਡਰ ਦੇ ਲੋਕ ਯਾਰ ਅਨਪੜ੍ਹ ਹੈਗੇ, ਇਹਨਾਂ ਦੀ ਕਿਹੜੀ ਗੱਲ ਆ, ਜਿਵੇਂ ਉੱਥੇ ਸੁਖਪਾਲ ਸਿੰਘ ਤਾਂ ਕਹੋ ਜਿਹੀਆਂ ਗਿੱਦੜ ਭੋਕੀਆਂ ਮਾਰਦਾ, ਇਹਦੇ ਜਿਹੜੇ ਵਿਚਾਰੇ ਸੱਡ ਕੇ ਇਹਨਾਂ ਦਾ ਨਾਂ ਨਹੀਂ ਲੈਣਾ ਚਾਹੁੰਦਾ, ਜਿਹੜੇ ਜਾਨਵਰ ਆਖਣੇ ਚਾਹੀਦੇ ਆ ਉਹ ਅੱਗੋਂ ਚਕਾਰੇ ਛੱਡੀ ਜਾਂਦੇ ਆ, ਉਹ ਗੁਰੂ ਥੋੜ੍ਹਾ ਜਿਹਾ ਇਹਨਾਂ ਦਾ ਵੇਖਿਆ ਕਿ ਅਗਲਾ ਗੱਲ ਕੀ ਕਰਨ ਡਿਆ, ਮੇਰਾ ਨਾਨਾ ਸਟੇਜ ਤੇ ਬੋਲਦਾ ਨਾ, ਉਹਨੇ ਆਖਣਾ ਸਾਨੂੰ ਤਿੜ ਤਿੜ ਕੇ ਲੋਕਾਂ ਨੇ ਆਖਣਾ ਯਾਰ ਮਿਰਜ਼ਾ ਸਾਹਿਬ ਹਸਨਾ ਕੀ ਜਹਿਦਰਾ, ਤੇ ਉਹਨੇ ਸਾਰਾ ਮਿਰਜ਼ੇ ਦਾ ਫਿਗਰਾ ਗੋਲ ਕਹਿੰਦੇ ਮਗਰ ਉਹਨੇ ਐਂ ਕਰਕੇ ਹੱਥ ਲੋਕਾਂ ਦੇ ਪੈਰੇ ਨੇ ਕਰ ਦੇਣਾ, ਉਹਨੇ ਧੀ ਦਾ ਤੇਰੀ ਚੌਧ ਗਿਆ ਤੁਰਗੀ ਨਾਲ ਮਲੰਗਾਂ ਦੇ, ਤੇ ਉਹਨਾਂ ਨੂੰ ਉਹੀ ਲੋਕ ਆਉਣੇ ਇਹਨੇ ਸੁਖਪਾਲ ਸਿੰਘ ਦੇ ਅੱਗੇ ਉਹਦੇ ਚਕਾਰੀ ਛੱਡੀ ਜਾਂਦੀ, ਪਤਾ ਨਾ ਮੈਨੂੰ ਲੱਗਣਾ ਵੀ ਹੱਥ ਤਾਂ ਸਾਡਿਆਂ ਨੂੰ ਕਰੀ ਜਾਂਦਾ, ਆਖੀ ਸਾਨੂੰ ਜਾਂਦਾ ਤੇ ਇਹ ਅੱਗੋਂ ਚਕਾਰੀ ਛੱਡੀ ਜਾਂਦੇ, ਇਹ ਗੱਲ ਭਰਾਓ ਸਾਡੀ ਮਾਨਸਿਕਾ ਬਣੀ ਆ, ਇਸੇ ਤਰ੍ਹਾਂ ਸਰਦਾਰ ਵਿਰਸਾ ਹੋਣ ਦਾ ਮੁੰਡਾ ਵੀ ਬੜਾ ਭੁੜਕਦਾ ਭੜਕਦਾ, ਇੰਨੀ 10 ਤਰੀਕ ਨੂੰ ਸਾਰਿਆਂ ਨੂੰ ਆਪਾਂ ਦੱਸ ਦੇਣਾ ਜਿਹੜਾ ਕਿ ਝਾੜੂ ਵਾਲਾ ਬਟਨ ਦਬਾਉਣਾ, ਤੇ ਭਰਾਓ ਸਾਰਿਆਂ ਨੇ ਆਪਣੇ ਬਜ਼ੁਰਗਾਂ ਨੂੰ ਆਪਣੇ ਪਿਓਵਾਂ ਨੂੰ ਬਜ਼ੁਰਗਾਂ ਦੇ ਨਾਲ ਜਾ ਕੇ ਅੰਦਰ ਧਿਆਨ ਦੇ ਨਾਲ ਵੋਟ ਪਾਉਣੀ, ਸਭ ਤੋਂ ਵੱਡੀ ਤਾਕਤ ਆਪਣੇ ਕੋਲ ਇਹੋ ਹੀ ਸੀ, ਤੇ ਇੰਨੀਆਂ ਹੀ ਬੇਨਤੀਆਂ ਕਰਦਾ ਆ ਮੈਂ, ਹੁਣ ਇੱਥੋਂ ਟਾਈਮ ਮੈਨੂੰ ਲੱਗਦਾ ਜ਼ਿਆਦਾ ਲੱਗਦਾ, ਵਿਰਕ ਸਾਹਿਬ ਨੂੰ ਬੇਨਤੀ ਕਰਦੇ ਕਿ ਉਹ ਵੀ ਦਿੱਲੀ ਵੀ ਸਾਡੇ ਨਾਲ ਸਹਿਯੋਗ ਦਿੰਦੇ ਰਹੇ ਆ, ਮਹਿਮਾਨ ਰਾਮ ਸਿੰਘ ਨਵਾ ਜੀ, ਸੋ ਹੋਰ ਵੀ ਫਤਿਹ ਸਦੇ ਪਹੁੰਚੇ ਹਨ, ਸੋ ਫਤਿਹ ਦੀ ਬਾਂਝ ਪਾਈਏ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਨੂੰ 70 ਸਾਲ ਹੋ ਗਏ ਆ ਆਪਾਂ ਲੀਡਰਾਂ ਦੇ ਮਗਰ ਲੰਬ ਲੰਬ ਕੇ, ਸੋ ਆਪਣਾ ਬੜਾ ਵੱਡਾ ਜ਼ਿਆਦਾ ਪੰਥ ਦਾ ਨੁਕਸਾਨ ਹੋਇਆ ਹੈ। ਜੇ ਕੋਈ ਵੀ ਆਪਾਂ ਕੋਈ ਸਹੂਲਤ ਲੈਣੀ ਹੋਵੇ ਤੇ ਆਪਣੀਆਂ ਜਿਹੜੀਆਂ ਸਰਦਾਰੀਆਂ ਆ ਪੈਰਾਂ 'ਤੇ ਨਾ ਰੋਲ ਦਿੱਤੀਆਂ ਨੇ, ਇਹ ਕਹਿੰਦੇ ਤੁਸੀਂ ਕੋਈ ਨੀਵੀਂ ਜਾਤੀ ਦਾ ਸਰਟੀਫਿਕੇਟ ਬਣਾ ਲਓ ਇਹ ਫਿਰ ਤੁਹਾਨੂੰ ਸਹੂਲਤ ਮਿਲ ਜਾਵੇਗੀ। ਸੋ ਜਿਹੜਾ ਰਾਜਾ ਹੋਵੇ ਨਾ, ਰਾਜਾ ਰਾਜ 'ਤੇ ਬੈਠਾ ਹੋਵੇ ਉਹਨੂੰ ਹਰ ਵਰਗ ਦਾ ਜਿਹੜਾ ਫਿਕਰ ਹੋਣਾ ਚਾਹੀਦਾ ਹੈ,
भावे दुकानदार है भावे मजदूर या कोई भी किसी भी वर्ग का ओनू हर एक का जरा मिलता मारन मिलना चाहिए। सो वीरो हम हल्ला मार दो मेरा ख्याल तो भावे कोई अकाली भावे कांग्रेस या जो कोई नाल जुड़िया उन्हें नहीं जान छुटती अंदरों जी आवाज है ना वो आम आदमी पार्टी की आ अंदरों नहीं ढेलेगी किसी वालों कोई किसी मजबूरी के नाल भावे को नाल धक्के खाता मतलब तुरिया फिरता है मेरी जान नहीं छुटती। सो अंदरों दिल दिया गहराइया के जिहड़ा झाड़ू वाला बटन दबा के सरदार सरवण सिंह धुन सो उन्होंने आप जताइए। सो इस तरह ही हो सकता जी कौम का सारे अपने पंजाब का भला हो जाए। सो आप मन का मान जिहड़ा मिल जाए। सो एक जिहड़ियां दो सरकारां ने ना इन्हां भरावां दे नाल भरा नहीं रहन दिता भरावो एक भरा की गली बना दी आ एक दी उतरा हिसाब लावो मनाने विच जे आपां किते खुशी गमी दे किसे विराह ते जाणा होवे भावें कोई अकाली भावें कांग्रसी भावें आम पार्टी का जाणा आपां सारिआं राह जिहड़ा चलदा उह राह थी सारिआं लंघणा पर भरावो नुकसान बड़ा ज्यादा होया जी। इह नुकसान नूं अजे भी दुल्हे बेरां दा कुछ नहीं जे विगड़िया जे अजे भी झोली दे विच पै जावे ना ते फिर टप्पे कोई ना कोई पले रह जाएगा। सो इस तरह मन दे विच ओह जी कोई गल ना रख के भी जे सानू भैण भरा ने सद्या आ असीं झट मूंह खा के आ गए तो मन दूजे मन्ने आ मेरा ख्याल आ कि नहीं किसी का इहो जिहा मन अधूरा नहीं हैगा दो चिट्टा मन हैगा कि झाड़ू वाला बटन दबा के आपां जथेदार सतनाम सिंह सरवण धुन उहनू जिताईए। सो भरावो बड़ी वड्डी गल आ बड़ा वड्डा माण आ मेरा ख्याल है भी जे सरदार जसवंत सिंह खालड़ा धुन साहब पहुंच गए ने मैं तुहाडे नाल केवल एक दो मिनट की साझ पाउणी आ क्योंकि हुण रौला रप्पा जिहा पैणा हुण मैं बंद हो जाणा जकारे छड लैणे आ। बोले सो निहाल स्वागत करो उन्होंने इतने पाओ। मैं बेनती कर रहा सी ध्यान सुनो बोलियो ना कि यह शहीदों की पवित्र धरती है इतने बाबे साहब सिंह जी शहीद ने खालसा जी अपनी शहादत दे के तुहाड़े उन्हां परिवारां दी तुहाड़ी उस कौम की रक्षा की है जिहड़ी कौम के रूप में तुसीं अज मौजूद हो। धुन साहब अगे आ जाओ मैं तुहानूं एक होर बेनती करा कि उंज तां एक गल कही आ हमेशा जे मैं जिहड़े आ ਉਹ ਲੜਾਈਆਂ ਲੜਦੇ ਆ ਜਾਂ ਤੁਸੀਂ ਮਿਲ ਲਓ ਪਰ ਚੁੱਪ ਕਰ ਜਾਓ ਮਜ਼ਾ ਨਹੀਂ ਆਉਂਦਾ। ਮੈਂ ਬੇਨਤੀ ਕਰਾਂ ਕਿ ਮੈਂ ਧੁਨ ਸਾਹਿਬ ਤੁਹਾਡੇ ਆਉਣ ਤੋਂ ਪਹਿਲਾਂ ਬੇਨਤੀ ਕਰ ਰਿਹਾ ਸੀ ਕਿ ਇਸ ਪਰਿਵਾਰ ਨੇ ਦਰਬਾਰ ਸਾਹਿਬ ਦੇ ਫੌਜੀ ਹਮਲੇ ਤੋਂ ਬਾਅਦ ਖਾਲਸਾ ਜੀ ਇਸ ਪਰਿਵਾਰ ਨੇ ਕਾਫੀ ਦੁੱਖ ਸਹਿਆ ਲੇਕਿਨ ਇਹ ਜਿਹੜਾ ਸਾਰਾ ਨਗਰ ਹੈ ਮੈਨੂੰ ਪਤਾ ਸਮੇਂ ਸਮੇਂ ਸਿਰ ਇੱਥੇ ਕਿੰਨਾ ਤਸ਼ੱਦਦ ਹੋਇਆ ਕੀ ਕੁਝ ਹੋਇਆ। ਮੇਰਾ ਇਸ ਪਿੰਡ ਦੇ ਨਾਲ ਬਹੁਤ ਨਜ਼ਦੀਕ ਦੀ ਰਿਸ਼ਤੇਦਾਰੀ ਹੈ। ਸੋ ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਭਰਾਓ ਤੁਸੀਂ ਬਹੁਤ ਖੁਸ਼ ਹੋ ਤੁਸੀਂ ਬੜੇ ਪਰ ਮੈਂ ਤੁਹਾਨੂੰ ਇੱਕ ਬੇਨਤੀ ਕਰਾਂ ਕਿ ਸਾਡਾ ਜਿਹੜਾ ਦੁਸ਼ਮਣ ਹੈ ਉਹ ਬੜਾ ਸੁਚੇਤ ਹੈ ਉਹ ਬੜਾ ਚਲਾਕ ਹੈ ਉਹ ਬੜਾ ਚੁਸਤ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮਹਿਦੀ ਪਰ ਆ ਲਿਓ ਜਿੱਥੇ ਜਿੱਥੇ ਤੁਹਾਡੀਆਂ ਰਿਸ਼ਤੇਦਾਰੀਆਂ ਨੇ ਉੱਥੇ ਉੱਥੇ ਟੈਲੀਫੋਨ ਕਰੋ। ਵੱਡਾ ਪਿੰਡ ਹੈ ਵੱਡੇ ਪਿੰਡ ਦੇ ਜੇ ਸਾਰੇ ਲੋਕ ਤੁਰ ਪੈਣ ਮੈਂ ਗੱਲ ਦਾਵੇ ਨਾਲ ਕਹਿੰਦਾ ਕਿ ਸਰਵਣ ਸਿੰਘ ਧੁਨ ਨੂੰ ਦੁਨੀਆਂ ਦੀ ਕੋਈ ਸ਼ਕਤੀ ਹਰਾ ਨਹੀਂ ਸਕਦੀ ਔਰ ਇੱਕ ਬੇਨਤੀ ਹੋਰ ਕਰਾਂ ਕਿ ਨੌਜਵਾਨੋ ਤੁਹਾਡੇ ਵਿੱਚ ਜੋਸ਼ ਹੈ ਜਿੱਥੇ ਜੋਸ਼ ਹੈ ਉੱਥੇ ਹੋਸ਼ ਨੂੰ ਕਾਇਮ ਰੱਖਣ ਦੀ ਬੜੀ ਜ਼ਰੂਰਤ ਹੈ। ਕਾਲੀ ਸਰਦਾਰ ਸੁਖਪਾਲ ਸਿੰਘ ਭੁੱਲਰ ਇੱਕ ਸਰਪੰਚ ਸਰਦਾਰ ਜਵਿੰਦਰ ਸਿੰਘ ਦੇ ਖਿਲਾਫ ਇਹ ਗੱਲ ਕਹਿੰਦਾ ਹੈ ਉਹ ਕਹਿੰਦਾ ਕਿ ਮੈਂ ਤੈਨੂੰ ਪਿੰਡ ਦਰਾਜ ਕੇ ਦੇ ਵਿੱਚ ਨੰਗਾ ਕਰਕੇ ਫੇਰਾਂਗਾ ਨੰਗਾ ਕਰਕੇ। ਮੈਂ ਇਹਨੂੰ ਪੁੱਛਣਾ ਚਾਹੁੰਦਾ ਹੈ ਮੈਂ ਸਾਰੇ ਹਲਕੇ ਦੇ ਲੋਕਾਂ ਨੂੰ ਇੱਕ ਸਵਾਲ ਕਰਨਾ ਚਾਹੁੰਦਾ ਕਿ ਭਰਾ ਜੇ ਇੱਕ ਸਰਪੰਚ ਨੂੰ ਨੰਗਾ ਕਰਕੇ ਉਹ ਫੇਰੇਗਾ
बहुत बहुत जी आया धन्यवाद है गलां मेरे ने बहुत करने वाली मुंडे मेनुआ भी तेरिया ब्रेकां नप के रखनिया तू मुझे हार ये गल पाए मेनु मौका मिले मैं मां का पाल आ गया पांच मिनट तक पवे सब सब तो पहली गल तो यह सरदार मनावा साहब ने पहली गल सुनो फिर सब तो पहली गल 1984 तो मगरों पहली दफा च मनावा साहब ने साडा जिक्र कीता अजे तक किसे गल दी चुप नहीं पई इधर रख इह मक्तियार साहब भी पहली दफा लगदा है जिवें 84 दा सारा चंदूपारा दे पिंडे ते आया बाकी सारे परवाही दा आया साडे नाल ओ शब्द होए इधर आ जा फौज वाले मेनू लै के जा तेरा भरा गया मुकाबला करो दूसरी गल अगे मैं जावा टाइम है मेरे पास कीमती टाइम है मैं किनिया गल करा मैं थोड़े भरा तो गया प्या अज कि चेर हो गया 2001 लग गया जे 2001 के डिफेंस कटे हुए सारे मेरे खेमकम के इलाके सारे तकरीबन पंजाब के बंद से कटे हुए जेडे कलर मंगीपुर के कमीने वाले इलाके 28 बन ने जिन्हें सानू अज तक दवानी कीमत नहीं मिली इन्हों का लैनिया ग्रांटा के डब्बे वादू जे कहे किसान का एक एक किला दो दो किले जमीन उन्हें कवर हुई है ना पैसे पहन दे ना ठेका देते एक रुपया दिता जे दिता एक महीने के बाद खड़ी कर दिता साड़ी बाहर ही कुछ पुछता ही कोई नहीं इन्हों ग्रांटा मेरी गफे वादू ने किसान का जो नुकसान है 60,000 रुपया है 70,000 रुपया एक एकड़ का ठेका है एक एकड़ का है ठेका ही आप लेंगे ना ठेके से ਸ਼ਮਸ਼ੇਰ ਸਿੰਘ ਜੀ ਰਾਜ ਸਿੰਘ ਬਲਵਿੰਦਰ ਸਿੰਘ ਦਰਸਾ ਸਿੰਘ
सतविंदर सिंह सुखदेव सिंह सुखदेव सिंह जसकरन सिंह महप्रीत सिंह आकाशदीप सिंह जयदीप सिंह गुरप्रीत सिंह गुरमुख सिंह सरदार सरदार बिरसा सिंह ਇਹਨਾਂ ਸਾਰੇ ਪਰਿਵਾਰਾਂ ਨੂੰ ਜੀ ਆਇਆ ਆਖਦਾ ਤੇ ਧੰਨਵਾਦ ਵੀ ਕਰਦਾ ਹੈ। ਤੁਸੀਂ ਅੱਜ ਛੋਟੇ ਭਰਾ ਦੇ ਸਿਰ ਤੇ ਹੱਥ ਰੱਖਿਆ, ਆਪਣੇ ਬੱਚੇ ਦੇ ਸਿਰ ਤੇ ਹੱਥ ਰੱਖਿਆ, ਮੈਂ ਤਹਿ ਦਿਲ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਜਿਵੇਂ ਮੇਰੇ ਤੋਂ ਪਹਿਲਾਂ ਬੋਲਣ ਵਾਲੇ ਬੁਲਾਰਿਆਂ ਨੇ ਬੋਲਿਆ, ਜਿਹੜਾ ਇਹ ਪਰਿਵਾਰ ਬੜਾ ਪੰਥਕ ਪਰਿਵਾਰ, ਜਿਹਨਾਂ ਨੇ ਸਾਰੀ ਉਮਰ ਪੰਥ ਦੀ ਕੌਮ ਲਈ ਹਰ ਤਰ੍ਹਾਂ ਕੁਰਬਾਨੀਆਂ ਵੀ ਕੀਤੀਆਂ, ਜਿੱਥੇ ਪੰਥ ਨੇ ਆਵਾਜ਼ ਮਾਰੀ ਆ ਉੱਥੇ ਜਾ ਕੇ ਖੜੇ ਵੀ ਹੈ। ਸਾਰੇ ਹੀ ਪਰਿਵਾਰਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਅੱਜ ਭਰਾਵੋ ਜਿਹੜੇ ਸਾਡੇ ਪਰਿਵਾਰ ਹੈ, ਇਹਨਾਂ ਪਰਿਵਾਰਾਂ ਨੂੰ ਅਕਾਲੀ ਦਲ ਛੱਡਣ ਦੀ ਲੋੜ ਕਿਉਂ ਪੈ ਗਈ? ਬੜੇ ਵੱਡੇ ਕਾਰਨ ਨੇ ਜਿਹੜੇ ਅਕਾਲੀ ਦਲ ਦੇ ਮੇਰੇ ਵੀਰੋ ਜਿਹੜੇ ਵਾਪਸ ਬਣੇ ਫਿਰਦੇ ਆ, ਉਹਨਾਂ ਦੀ ਚੀਜ਼ੀ ਦੇ ਕਦੀ ਚੀਰ ਵੀ ਨਹੀਂ ਆਇਆ। ਜਿਹੜੇ ਅੱਜ ਲੋਕ ਜਿਨ੍ਹਾਂ ਨੇ ਅਕਾਲੀ ਦਲ ਖੜਾ ਕੀਤਾ ਸੀ, ਜਿਨ੍ਹਾਂ ਨੇ ਵੱਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ, ਉਹ ਪਰਿਵਾਰਾਂ ਨੂੰ ਇਹਨਾਂ ਨੇ ਰੋਲਿਆ। ਅੱਜ ਵੀਰੋ ਜਿਹੜੀ ਕਦੀ ਸ਼ਹੀਦਾਂ ਦੀ ਜਥੇਬੰਦੀ ਘਲਾਉਂਦੀ ਸੀ, ਉਹ ਡਾਕੂਆਂ ਦੇ ਲੋਟੂਆਂ ਦੇ ਹੱਥਾਂ ਵਿੱਚ ਆ ਗਈ। ਅੱਜ ਵਿਰਸਾ ਸਿੰਘ ਵਰਗੇ ਜਿਹੜੇ ਮੇਰੇ ਵੀਰੋ ਆਪ ਨੰਗ ਬਾਪ ਨੰਗ ਤੀਜੇ ਨੰਗ ਨਾਨਕੇ, ਉਹ ਹਿਸਾਬ ਕਿਤਾਬ ਉਹਨਾਂ ਦਾ ਵਾ। ਕਦੀ ਕੋਈ ਚੱਜ ਦੀ ਗੱਲ ਕੀਤੀ ਹੈ? ਮੈਂ ਮੇਰੇ ਵੀਰੋ ਕਦੀ ਖਿਲਾਫ ਨੀ ਕਿਸੇ ਦੇ ਬੋਲਦਾ, ਪਰ ਹੁਣ ਮੈਂ ਕਸਰ ਵੀ ਨਹੀਂ ਛੱਡਣੀ, ਕਿਉਂਕਿ ਕੱਲ ਪਰਸੋਂ ਜਬਾਨ ਉਹਦੀ ਬੜੀ ਵਿਗੜੀ ਤੇ ਮੈਨੂੰ ਜਬਾਨ ਨੂੰ ਵਾਲ ਮਾਰਨਾ ਵੀ ਆਉਂਦਾ। ਉਹਨੂੰ ਬੜਾ ਭੁਲੇਖਾ ਤੇ ਭੁਲੇਖਾ ਕੱਢ ਕੇ ਰੱਖ ਦਿਆਂਗੇ, ਬਦਮਾਸ਼ੀ ਵੀ ਕੱਢ ਦਿਆਂਗੇ। ਮੇਰੇ ਵੀਰੋ ਅੱਜ ਮੈਂ ਹੈਰਾਨ ਹਾਂ, ਅੱਜ ਮੈਨੂੰ ਪਤਾ ਲੱਗਾ ਉੱਥੇ ਪਹਿਲਾਂ ਤਾਂ ਮੇਰੇ ਸਾਥੀਆਂ ਦੇ ਖਿਲਾਫ਼ ਬੋਲਿਆ, ਹੁਣ ਅੱਜ ਮੈਂ ਪ੍ਰੈਸ ਕਾਨਫਰੰਸ ਕੀਤੀ ਵਿਕਰਮ ਜੀਠੀ ਕੋਲ ਬੋਲਿਆ, ਮੇਰੇ ਖਿਲਾਫ਼ ਵੀ ਬੜਾ ਬੋਲਿਆ ਜੀ, ਉਹ ਸਮਗਲਰ ਆ ਜੀ, ਫਲਾਣ ਆ ਜੀ, ਠੀਕ ਆ ਜੀ। ਆਹ ਸਾਰੇ ਭਰਾ ਬੈਠੇ, ਭਰਾਓ ਦੱਸੋ ਜਿਹੜੇ ਸਮਗਲਰ ਹੁੰਦੇ ਆ ਉਹਨਾਂ ਦੀਆਂ ਜਾਇਦਾਦਾਂ ਬਣਦੀਆਂ ਕਿ ਵਿਕਦੀਆਂ? ਮੇਰੇ ਵੀਰੋ ਮੈਂ ਸਾਰਾ ਹਿਸਾਬ ਕਿਤਾਬ ਜਿਹੜਾ ਜਿੱਦਣ ਮੈਂ ਕਾਗਜ਼ ਭਰੇ ਆ ਉਹ ਮੈਂ ਦਿੱਤਾ, ਮੇਰੀ ਉੱਥੇ ਪ੍ਰੋਪਰਟੀ ਵੇਖ ਲਓ ਵੀ ਮੈਂ ਮੇਰੀ ਕਿੰਨੀ ਕੁ ਜਾਇਦਾਦ, ਜਿੱਦਣ ਮੇਰਾ ਪਿਓ ਮੈਨੂੰ ਜਾਇਦਾਦ ਜਿਹੜੀ ਛੱਡ ਕੇ ਗਿਆ ਹੈ ਮੈਂ ਉੱਥੇ ਵੱਧ ਵੇਚਤੀ। ਤੇ ਮੈਂ ਹੈਰਾਨ ਹਾਂ ਜਿਹੜਾ ਆਪ ਡਾਕੂ ਹੈ, ਜਿਹੜਾ ਆਪ ਡਾਕੂਆਂ ਦਾ ਪਿਓ ਹੈ, ਜਿਹੜਾ ਆਪ ਸਮਗਲਰਾਂ ਦੀ ਮਾਂ ਹੈ, ਜਿਹਦੀ ਮੈਂ ਕਹਿੰਦਾ ਘਰ ਵਾਲੀ ਵੀ ਸਾਰਾ ਟੱਬਰ ਹੀ ਇਹ ਕੰਮ ਕਰਦਾ, ਉਹ ਅੱਜ ਮੈਨੂੰ ਮੇਰੇ ਵੀਰੋ ਇਹ ਗੱਲਾਂ ਕਰਦਾ, ਹੈਰਾਨ। ਸ਼ਰਮ ਆਉਣੀ ਚਾਹੀਦੀ ਹੈ ਉਹਦੇ ਲੋਕਾਂ ਨੂੰ, ਤੂੰ ਜੇ ਲੜਾਈ ਲੜਨੀ ਹੈ ਤੇ ਮਰਦਾਂ ਵਾਂਗੂ ਲੜ, ਮਰਦਾਂ ਵਾਲੀ ਲੜਾਈ ਲੜੀ ਦੀ ਹੈ। ਇਹ ਹੁਣ ਮੇਰੇ ਵੀਰੋ ਐਵੇਂ ਜਿਵੇਂ ਡੀ ਡੀ ਚੋਲਾ ਧੂੰਆਂ ਨਹੀਂ ਮਾਰਦਾ ਤਾਂ ਧੂੰਆਂ ਜਿਹਾ ਹੁਣ ਕੱਢੀ ਜਾਂਦਾ, ਗੱਲਬਾਤ ਕੋਈ ਹੈਗੀ ਨਹੀਂ। ਸਤਿਕਾਰਯੋਗ ਭਰਾਵੋ ਮੈਂ ਉਹ ਵਿਕਰਮ ਜੀਠੀਆ ਨੂੰ ਵੀ ਕਹਿਣੀ ਚਾਹੁੰਦਾ ਕਿ ਮਜੀਠੀਆ ਸਾਹਿਬ ਜਿਸ ਦਿਨ ਮੈਂ 10 ਸਾਲ ਤੇਰੇ ਨਾਲ ਗੱਡੀਆਂ ਭੰਨ ਕੇ ਆਇਆ, ਉਦੋਂ ਸਰਵਣ ਸਿੰਘ ਧੁਨ ਸਾਹਿਬ ਸੀ, ਅੱਜ ਤੁਹਾਡੀਆਂ ਕਰਤੂਤਾਂ ਕਰਕੇ ਮੈਂ ਛੱਡ ਕੇ ਆਇਆ 10 ਸਾਲ ਤੋਂ, ਹੁਣ ਸਰਵਣ ਸਿੰਘ ਧੁਨ ਬਦਮਾਸ਼ ਹੋ ਗਿਆ, ਸ਼ਰਮ ਹੋਣੀ ਚਾਹੀਦੀ, ਤੈਨੂੰ ਰੋਕਣਾ ਚਾਹੀਦਾ ਸੀ ਉਹਨੂੰ ਖੜੇ ਨੂੰ, ਤੇ ਨਾਲੇ ਤੂੰ ਵੀ ਸਪਸ਼ਟੀਕਰਨ ਆਪ ਦੇ। ਮੈਂ ਤਾਂ ਅੱਜ ਤੱਕ ਬੋਲਿਆ ਹੀ ਨਹੀਂ ਵੀ ਜਿਹੜੇ ਤੇਰੇ ਤੇ ਇੰਨੇ ਵੱਡੇ ਵੱਡੇ ਦੋਸ਼ ਲੱਗਦੇ ਆ, ਤੂੰ ਦੱਸ ਤੇਰਾ ਦੇ 22 ਨਾਮ 22 ਨੇਮ ਲੋਕਾਂ ਨੇ ਨਾ ਲਿਆ, 22 ਨੇਮ ਉਹਨਾਂ ਨੇ ਨਾ ਲਿਆ ਜਿਹੜੇ ਬੰਦੇ ਫੜੇ ਗਏ ਸੀ, ਤੇ ਤੁਸੀਂ ਗਾਹ ਲੋਕਾਂ ਨੂੰ ਬਹਿ ਕੇ ਇਹ ਗੱਲਾਂ ਕਰਦੇ ਹੋ। ਮੈਂ ਜਾਣਦਾ ਜਿੰਨਾ ਕਿ ਤੂੰ ਮਾਝੇ ਦਾ ਜਰਨੈਲ ਦੇ ਨਾਲੇ ਇਹ ਜਰਨੈਲ ਹੈ। ਇਹ ਸਤਿਕਾਰਯੋਗ ਵੀਰੋ
ਕਿਸੇ ਨੂੰ ਜਾ ਕੇ ਹੋਰ ਕਰਾਉਣ। ਸਰਵਣ ਸਿੰਘ ਤੁਹਾਡੇ ਮਰ ਤੇ ਸਕਦਾ, ਕਿਸੇ ਤੇ ਗਾੜੀ ਲੰਮੇ ਨਹੀਂ ਪੈ ਸਕਦਾ। ਇਹ ਲੋਕ ਆ ਮੇਰੇ ਭਰਾ ਸਰਪੰਚ ਦਾ ਮੁੰਡਾ ਸਾਡਾ ਦਰਾਜ ਕਹਿੰਦੋ ਕਿੱਕਰ ਸਿੰਘ ਦਾ ਰਿਸ਼ਤੇਦਾਰ ਆ। ਇਹ ਛੱਡ ਕੇ ਵੀਰੋ ਪੰਚਾਇਤ ਪੂਰੀ ਦੀ ਪੂਰੀ ਆਪਣੇ ਨਾਲ ਸ਼ਾਮਿਲ ਹੋਈ ਹੈ। ਪਰਸੋਂ ਸੁਖਪਾਲ ਗਿਆ, ਉਹਦੀ ਜ਼ਬਾਨ ਵੀ ਵਿਗੜੀ ਪਈ ਹੈ। ਇਹਨੂੰ ਉੱਥੇ ਬੜਾ ਕੁਝ ਕਹਿ ਕੇ ਆਇਆ। ਉਹ ਮੈਂ ਹੈਰਾਨ ਹੋ ਗਿਆ, ਭਰਾ ਇਹ ਲੀਡਰ ਆਇਆ ਕਿ ਡੰਗਰ ਦੇ ਲੋ? ਵੀ ਤੁਸੀਂ ਲੀਡਰ ਵਾਲੀ ਕੋਈ ਗੱਲ ਕਰੋ। ਦੇਖੋ ਇੱਥੇ 50 ਜਾਣੇ ਛੱਡ ਕੇ ਜਾਂਦੇ ਆ, 50 ਜਾਣੇ ਕੋਈ ਆਉਂਦਾ। ਰਾਜਨੀਤੀ ਵੀਰੋ ਆਪੋ ਆਪਣੀ ਇੱਕ ਸੋਚ ਹੈ। ਜੇ ਕਿਸੇ ਨੂੰ ਵੋਟ ਦਾ, ਜਿਹੜਾ ਸਾਡੀ ਵੋਟ ਦਾ ਵੀਰੋ ਹੱਕ ਹੈ, ਪਹਿਲਾਂ ਤਾਂ ਮੈਨੂੰ ਇਹ ਦੱਸੋ, ਜਿਹੜੀਆਂ ਵੋਟਾਂ ਦਾ ਹੱਕ ਸਾਡੇ ਵਾਰਡ ਵਡੇਰਿਆਂ ਨੇ ਬੜੀਆਂ ਵੱਡੀਆਂ ਕੁਰਬਾਨੀਆਂ ਕਰਕੇ ਲੈ ਕੇ ਦਿੱਤਾ, ਤੇ ਸਤਿਕਾਰਯੋਗ ਵੀਰੋ ਉਹ ਜਿਹੜੀ ਵੋਟ ਹੈ ਉਹ ਕੋਈ ਕਿਸੇ ਦਾ ਜਲ ਖਰੀਦ ਹੈ, ਕੋਈ ਕਿਸੇ ਬਾਪ ਦਾ ਕਿਸੇ ਦਾ ਗੁਲਾਮ ਹੈ ਕਿ ਕਿਸੇ ਨੂੰ ਕੋਈ ਕਿਸੇ ਨੇ ਮੁੱਲ ਲਿਆ ਵੀ ਉਹਨੇ ਉਹਨੂੰ ਹੀ ਵੋਟਾਂ ਪਾਉਣੀਆਂ। ਇਹਦਾ ਮਰਜ਼ੀ ਆ, ਕਿਸੇ ਦੀ ਜਿਹਨੂੰ ਮਰਜ਼ੀ ਵੋਟਾਂ ਪਾਵੇ। ਤੁਸੀਂ ਉਹਨਾਂ ਦੇ ਰਿਸ਼ਤੇਦਾਰ ਲੱਗਦੇ ਹੋ, ਕੀ ਤੁਹਾਡੇ ਸਹਾਰ ਆ ਲੋਕਾਂ ਦੇ? ਕਾਹਦੇ ਤੁਸੀਂ ਦਬਕੇ ਮਾਰਦੇ ਫਿਰਦੇ ਹੋ ਲੋਕਾਂ ਨੂੰ? ਜੇ ਤੁਸੀਂ ਕਰਤੂਤਾਂ ਚੰਗੀਆਂ ਕੀਤੀਆਂ ਹੁੰਦੀਆਂ ਤੇ ਤੁਹਾਨੂੰ ਲੋਕ ਛੱਡਦੇ ਸੀ? ਜਦੋਂ ਤੁਸੀਂ ਆਪ ਕੋਈ ਚੱਜ ਦੀ ਗੱਲ ਕੀਤੀ ਨੀ। ਮੈਂ 30 ਸਾਲ ਤੋਂ ਧੱਕੇ ਖਾਂਦਾ ਫਿਰਦਾ, ਮੈਂ ਤਾਂ ਯਾਰ ਕਿਸੇ ਨੂੰ ਗਾਲ ਨੀ ਕੱਢੀ, ਮੈਂ ਤਾਂ ਆਪਣਾ ਸਭ ਕੁਝ ਵੇਚ ਕੇ ਲੜਦਾ ਫਿਰਦਾ, ਮੈਂ ਤਾਂ ਕਿਸੇ ਨੂੰ ਮਾੜਾ ਕਿਹਾ ਨੀ। ਮੇਰੇ ਨਾਲ 50 ਮੇਰੇ ਜਿਹੜੇ ਮੇਰੇ ਜਿਗਰੀ ਯਾਰ ਹੁੰਦੇ ਸੀ, ਕਈ ਬੰਦੇ ਉਹ ਮੈਨੂੰ ਛੱਡ ਕੇ ਚਲੇ ਗਏ, ਮੈਂ ਤਾਂ ਉਹਨਾਂ ਨੂੰ ਵੀ ਕਦੀ ਲਾਂਭਾ ਨੀ ਦਿੱਤਾ। ਠੀਕ ਆ ਯਾਰ, ਕਿਸੇ ਦਾ ਮਨ ਨਹੀਂ ਮੇਰੇ ਨਾਲ ਮਿਲਿਆ, ਹੋ ਸਕਦਾ ਮੇਰੇ ਚ ਵੀ ਕੋਈ ਕਮੀਆਂ ਹੋ ਸਕਦੀਆਂ। ਮੈਂ ਕਿਸੇ ਦੀਆਂ ਕਮੀਆਂ ਕਿਉਂ ਕੱਢਾਂ? ਮੈਂ ਕਿਸੇ ਦੇ ਨੁਕਸ ਕਿਉਂ ਕੱਢਾਂ? ਜੇ ਮੇਰੇ ਨਾਲ ਕੋਈ ਰੁਸ ਕੇ ਜਾਂਦਾ, ਹੋ ਸਕਦਾ ਮੇਰੀ ਕਿਤੇ ਗਲਤੀ ਹੋਊਗੀ। ਤੁਸੀਂ ਆਪਣੀ ਪੀੜ੍ਹੀ ਥੱਲੇ ਦਾ ਸੋਟਾ ਫੇਰੋ। ਸਤਿਕਾਰਯੋਗ ਭਰਾਓ, ਮੈਂ ਕਹਿੰਦਾ ਖੇਮਕਾਂ ਨਾਲ ਗਿਆ ਲਿਓ। ਵੇਖੋ ਭਰਾਓ, ਜੇ ਆਪਣੇ ਭਰਾਓ ਨਿਆਣਿਆਂ ਦਾ ਕੁਛ ਬਣਾਉਣਾ, ਜੇ ਤੁਸੀਂ ਚਾਹੁੰਦੇ ਹੋ ਵੀ ਇਹ ਗੰਦ ਚੋਂ ਨਿਕਲਣਾ, ਤੇ ਫਿਰ ਮੇਰੇ ਵੀਰੋ ਇਹ ਗੰਦ ਬੰਦੇ ਦਾ ਖੇੜਾ ਛੱਡ ਦਈਏ, ਕਿਉਂਕਿ ਇਹ ਬੰਦੇ ਬਣ ਹੀ ਨਹੀਂ ਸਕਦੇ। ਇਹ ਮੇਰੇ ਵੀਰੋ ਕਿਸੇ ਕੀਮਤ ਤੇ ਵੀ ਘਟੀਆ ਰਾਜਨੀਤੀ ਕਰਨ ਹਟ ਨਹੀਂ ਸਕਦੇ। ਇਹਨਾਂ ਨੂੰ ਤਕਲੀਫ ਪਤਾ ਕੀ ਹੈ? ਅੱਜ ਤੱਕ ਵੀਰੋ ਇਹਨਾਂ ਨੇ ਪੜ੍ਹੋ ਤੇ ਰਾਜ ਕਰੋ ਵਾਲੀ ਨੀਤੀ ਬਣਾਈ ਸੀ, ਭਰਾ ਨੂੰ ਭਰਾ ਨਾਲ ਲੜਾ ਦਿੰਦੇ ਸੀ, ਕਿਸੇ ਤੇ 26 ਦਾ ਕੇਸ ਬਣਾ ਦੇਣਾ, ਮੁੜ ਕੇ ਉਹਨੂੰ ਕਹਿਣਾ ਵੀ ਤੇਰਾ ਕੈਸਲ ਕਰਾ ਦਿਆਂਗੇ, ਦੂਜੇ ਨੂੰ ਕਹਿਣਾ ਉਹਦੇ ਤੇ ਪਰਚਾ ਕਰਾ ਦਿਆਂਗੇ। ਉਹਨਾਂ ਚੀਜ਼ਾਂ 'ਚ ਰੁਝਾ ਕੇ ਲੋਕਾਂ ਨੂੰ ਇਹ ਆਪਣੇ ਮਗਰ ਲਾਈ ਫਿਰਦੇ ਸੀ। ਅੱਜ ਵੀਰੋ ਲੋਕ ਸਿਆਣੇ ਹੋ ਗਏ, ਲੋਕ ਸਿਰ ਨਾਲ ਸੁਰ ਜੋੜ ਕੇ ਤੁਰ ਪਏ, ਲੋਕਾਂ ਨੇ ਆਪਣੀਆਂ ਦੁਸ਼ਮਣੀਆਂ ਭੁੱਲ ਗਈਆਂ। ਅਕਾਲੀਆਂ ਦਾ ਘਰ ਹੈ ਜੀ, ਅਕਾਲੀਆਂ ਦਾ ਸਾਰੇ ਅਕਾਲੀ ਆ ਜੀ, ਇਹ ਸਾਰੇ ਕੌਣ ਸਾਹਿਬ ਪਾਉ ਜੀ ਨਾਰਿਆ ਉਹ ਕਿੱਥੇ ਪੈ ਗਿਆ? ਤੁਸੀਂ ਪਾਉ ਜੀ ਕੌਣ ਸਾਹਿਬ ਨਾ ਪੈ ਗਿਆ? ਹਾਂਜੀ ਘਰ ਵਾਲੇ ਨੂੰ ਪਾ ਕੇ ਇਹਦੀ ਕੌਣ ਸਾਹਿਬ ਜੀ ਸਾਹਿਬ ਘਰ ਵਾਲੇ ਨੂੰ ਇਹਦੀ ਵੀ ਆਪਾਂ ਬਾਤ ਸਰਦਾਰ ਰਾਮ ਸਿੰਘ ਜੀ ਚੇਅਰਮੈਨ ਸਾਹਿਬ ਉਹ ਵੀ ਆਏ ਨੇ, ਧੰਨਵਾਦ ਹੈ ਜੀ। ਆਪ ਸਾਰੇ ਲੈ ਨਾ ਕਰੋ, ਆਪਾਂ ਥੋੜਾ ਜਿਹਾ ਘੇਰਾ ਪ੍ਰੈਸ ਵਾਲੇ ਕਹਿੰਦੇ ਕਿ ਥੋੜਾ ਜਿਹਾ ਘੇਰਾ। ਹਾਂਜੀ ਜਾਂ ਤਾਂ ਇਹ ਕੰਮ ਕਰੋ ਧੰਨ ਸਾਹਿਬ, ਤੁਸੀਂ ਇੱਥੇ ਬੈਠੋ, ਬਹੁਤ ਵੱਡੀ ਤਾਦਾਦ ਦੇ ਵਿੱਚ ਜਿੰਨੇ ਪਿੰਡ ਦੇ ਸਾਰਿਆਂ ਨੂੰ ਸਰੋਪੇ ਤਾਂ ਭਰਾ
सारे को खा नहीं सकते, पर जी मैं गल कर रहा सर पत्रकारा वीर चार करके आया, एक कांग्रेसियों वालों से तीन अकालिया से कट करके आया, अजे तीन प्रोग्राम हो रहे जी सारे बेनती है माड़ा छोड़े सर अकाली दल जड़ा वीरों पुटिया गई क्योंकि अकाली दल जड़ा वा शहीदों की जथेबंदी सी उत्थे बड़े सारी उम्र लोगों ने पंथ के लगाई है, पर हुण जो अकाली दल जिहड़े घटिया बंदे उन्हां लोगों के हाथ में आ गया, फिर जी सारी संगत है वह अज छड़ के उन्होंने एक चंगी धिर मिली है आम आदमी पार्टी जी एक नवी सवेर आ इन्हों भरावान ने फैसला कर लिया। तो तुम वेखो ये सहजे सिंह जोड़ा वा इतों अकाली दल जड़ा वो पट्टिया जा रही है, जोड़े सियाने बंदे है वो जोड़े ये लीडर छड़ के मेरे वीरों अज आम आदमी पार्टी में शामिल हो रहा है, मैं इन्होंने सारे भरावान जी आया आखदा धनवाद करता, इन्हें किए हुए फैसले का स्वागत करता, इन्होंने चंगा फैसला किया पंजाब को बचाने लिए लोग इन्हों भरावान की सोच बदली है, और मैं समझता ये पंजाब लिए और साढ़े लोगों जोड़ा एक चंकी गल होगी जोड़े अच्छे दुर्वैधी पार्टियों छड़ के साथ भरा।